ਲਵ ਮੈਰਿਜ ਹੋਈ ਸੀ ਤੇ ਮੇਰੀ ਲਵ ਮੈਰਿਜ ਤੋਂ ਮਤਲਬ ਮੇਰੇ ਜਿਹੜੇ ਮਤਲਬ ਪੇਕਾ ਪਰਿਵਾਰ ਖੁਸ਼ ਨਹੀਂ ਸੀ ਤੇ ਉਹਨਾਂ ਨੇ ਮਤਲਬ ਇਸ ਤਰ੍ਹਾਂ ਜ਼ਬਰਦਸਤੀ ਮੇਰੇ ਹਸਬੈਂਡ ਦੇ ਨਾਲ ਕੀਤੀ ਉਹਨਾਂ ਨੂੰ ਜ਼ਬਰਦਸਤੀ ਇੰਜੈਕਸ਼ਨ ਲਾਏ ਆ ਇੰਜੈਕਸ਼ਨ ਲਾ ਕੇ ਉਹਨਾਂ ਦੀ ਜਾਨ ਲੈ ਲਈ ਆ ਇਹ ਲੜਕੀ ਨੂੰ ਮਾਰ ਕੇ ਤੇ ਫਿਰ ਅਸੀਂ ਪੇਸ਼ ਹੋਣਾ ਵਾ ਤੇ ਲੜਕੀ ਦੇ ਨਾਲ ਹੀ ਉਹਦੇ ਮਤਲਬ ਜਿਹੜਾ ਦੇਵਰ ਵਾ ਉਹਨੂੰ ਮਾਰਨਾ ਵਾ ਸੁਣਿਆ ਤੇ ਦੇਖਿਆ ਹੈ ਕਿ ਧੀਆਂ ਅਕਸਰ ਹੀ ਸਹੁਰੇ ਘਰ ਜਾ ਕੇ ਆਪਣੇ ਪੇਕੇ ਪਰਿਵਾਰ ਦੀ ਲੰਬੀ ਉਮਰ ਦੀ ਅਰਦਾਸ ਕਰਦੀਆਂ ਨੇ ਪਰ ਅੰਮ੍ਰਿਤਸਰ ਦੇ ਲਾਗੇ ਇੱਕ ਪਿੰਡ ਤਨੇਰ ਕਲਾਂ ਦਾ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਿ ਇਹ ਲੜਕੀ ਆਪਣੇ ਪਿਤਾ ਅਤੇ ਭਰਾਵਾਂ ਦੀ ਫਾਂਸੀ ਲਈ ਸਰਕਾਰਾਂ ਦੇ ਅੱਗੇ ਅਪੀਲ ਕਰ ਰਹੀ ਹੈ ਆਖਿਰ ਇਸ ਲੜਕੀ ਨਾਲ ਇਸ ਤਰ੍ਹਾਂ ਦਾ ਕੀ ਹੋਇਆ ਕਿ ਜਿਸ ਕਾਰਨ ਇਹ ਧੀ ਆਪਣੇ ਪੇਕੇ ਪਰਿਵਾਰ ਦਾ ਇੰਨਾ ਬੁਰਾ ਸੋਚ ਰਹੀ ਹੈ ਆਓ ਜਾਣਦੇ ਹਾਂ ਇਸ ਲੜਕੀ ਦੇ ਮੂੰਹੋਂ ਹੀ ਮੇਰਾ ਨਾਮ ਹਰਪ੍ਰੀਤ ਕੌਰ ਆ ਮੇਰੇ ਹਸਬੈਂਡ ਦਾ ਨਾਮ ਗੁਰਪ੍ਰੀਤ ਸਿੰਘ ਆ ਮੈਂ ਰਹਿਣ ਵਾਲੀ ਪਿੰਡ ਪੰਧੇਰ ਕਲਾਂ ਦੀ ਆ ਤੇ ਸਾਡੀ ਮੈਰਿਜ ਲਵ ਮੈਰਿਜ ਹੋਈ ਸੀ ਤੇ ਮੇਰੀ ਲਵ ਮੈਰਿਜ ਤੋਂ ਮਤਲਬ ਮੇਰੇ ਜਿਹੜੇ ਮਤਲਬ ਪੇਕਾ ਪਰਿਵਾਰ ਖੁਸ਼ ਨਹੀਂ ਸੀ ਤੇ ਉਹਨਾਂ ਨੇ ਮਤਲਬ ਇਸ ਤਰ੍ਹਾਂ ਜ਼ਬਰਦਸਤੀ ਮੇਰੇ ਹਸਬੈਂਡ ਦੇ ਨਾਲ ਕੀਤੀ ਉਹਨਾਂ ਨੂੰ ਜ਼ਬਰਦਸਤੀ ਇੰਜੈਕਸ਼ਨ ਲਾਏ ਆ ਇੰਜੈਕਸ਼ਨ ਲਾ ਕੇ ਉਹਨਾਂ ਦੀ ਜਾਨ ਲੈ ਲਈ ਆ ਤੇ ਮੈਨੂੰ ਇਨਸਾਫ਼ ਚਾਹੀਦਾ ਵਾ ਤੇ ਅਗਰ ਇਸ ਦੇ ਬਾਵਜੂਦ ਵੀ ਕਾਨੂੰਨ ਕੁਛ ਨਹੀਂ ਕਰ ਸਕਦਾ ਤਾਂ ਫਿਰ ਤਾਂ ਕਾਨੂੰਨ ਦੀ ਕੋਈ ਵੈਲਿਊ ਹੀ ਨਹੀਂ ਕਿੱਥੇ ਹੋਈ ਸੀ ਲਵ ਮੈਰਿਜ ਚੰਡੀਗੜ੍ਹ ਕੋਰਟ ਦੇ ਵਿੱਚ ਹੋਈ ਹੈ ਕੀ ਹੋਇਆ ਸੀ ਉਸ ਦਿਨ ਜਿੱਦਣ ਇਹਨਾਂ ਡੈਥ ਹੋਈ ਹੈ ਉਸ ਦਿਨ ਮਤਲਬ ਘਰੋਂ ਗਏ ਆ ਖਾਣਾ ਖਾ ਕੇ ਮੇਰੇ ਕੋਲ ਗਏ ਆ ਤੇ ਗਏ ਆ ਇਹਨਾਂ ਦੇ ਮਤਲਬ ਮੇਰੇ ਜਿਹੜੇ ਫਾਦਰ ਇਨ ਲਾਅ ਆ ਛੱਡ ਕੇ ਆਏ ਆ ਮੇਰੇ ਨਾਲ ਦੇਵਰ ਗਏ ਆ ਛੱਡਣ ਛੱਡ ਕੇ ਥੋੜ੍ਹਾ ਇੱਧਰ ਹੋਏ ਆ ਤੇ ਮਤਲਬ ਇਸ ਤਰ੍ਹਾਂ ਉਹਨਾਂ ਨੂੰ ਚੁੱਕਿਆ ਗਿਆ ਅਗਵਾਹ ਕੀਤਾ ਗਿਆ ਅਤੇ ਜਿਸ ਤਰ੍ਹਾਂ ਵੀ ਜੋ ਵੀ ਕੀਤਾ ਗਿਆ ਵਾ ਇਸ ਮਤਲਬ ਪੇਕਾ ਪਰਿਵਾਰ ਨੇ ਕੀਤਾ ਵਾ ਅਤੇ ਉਹਨਾਂ ਨੇ ਹੀ ਮੇਰੇ ਹਸਬੈਂਡ ਦੀ ਜਾਨ ਲਈ ਆ ਜ਼ਿਆਦਾ ਜ਼ਬਰਦਸਤੀ ਉਹਨਾਂ ਨੇ ਕੀਤੀ ਗਈ ਆ ਅਤੇ ਕਿਉਂ ਕੀਤੀ ਗਈ ਜਦੋਂ ਅਸੀਂ ਕੋਰਟ ਮੈਰਿਜ ਕਰਾ ਚੁੱਕੇ ਹਾਂ ਕੋਰਟ 'ਚ ਕਰਾ ਕੇ ਆਏ ਹਾਂ ਜੱਜ ਦੇ ਸਹਿਣ ਹੋਏ ਆ ਅਤੇ ਫਿਰ ਇੱਦਾਂ ਕਿਉਂ ਕੀਤਾ ਗਿਆ ਫਿਰ ਤਾਂ ਜੱਜ ਦੀ ਕੋਈ ਵੈਲਿਊ ਹੀ ਨਹੀਂ ਕਾਨੂੰਨ ਦੀ ਕੋਈ ਵੈਲਿਊ ਹੀ ਨਹੀਂ ਹੁਣ ਤੁਸੀਂ ਪ੍ਰੈਸ ਰਿਪੋਰਟਰ ਆਏ ਹੋ ਫਿਰ ਤਾਂ ਤੁਹਾਡੀ ਵੀ ਨਹੀਂ ਕੋਈ ਵੈਲਿਊ ਹੈਗੀ ਤੁਹਾਨੂੰ ਕਿਵੇਂ ਪਤਾ ਚੱਲਿਆ ਸੀ ਵੀ ਉਹਨਾਂ ਨੂੰ ਕਿਡਨੈਪ ਕਰ ਲਿਆ ਉੱਥੋਂ ਕਿਸ ਤਰ੍ਹਾਂ ਪਤਾ ਸਾਨੂੰ ਉੱਥੋਂ ਕਿਸੇ ਨੇ ਦੱਸਿਆ ਵਾ ਕਿ ਤੁਹਾਡੇ ਮਤਲਬ ਇਸ ਤਰ੍ਹਾਂ ਮੇਰੇ ਦੇਵਰ ਨੂੰ ਦੱਸਿਆ ਆ ਕਿ ਇਸ ਤਰ੍ਹਾਂ ਤੇਰੇ ਭਰਾ ਨੂੰ ਲੈ ਗਏ ਆ ਚੁੱਕ ਕੇ ਅਤੇ ਮੇਰੇ ਦੇਵਰ ਉਸੇ ਵੇਲੇ ਮਤਲਬ ਕਿ ਉੱਥੋਂ ਮਤਲਬ ਫਿਰ ਵਾਪਸ ਹੋ ਗਏ ਆ ਜਿੱਥੋਂ ਛੱਡਿਆ ਉਹਨਾਂ ਨੇ ਵਾਪਸ ਫਿਰ ਗਏ ਆ ਉੱਥੋਂ ਬਾਅਦ ਵਿੱਚ ਉੱਥੇ ਚੱਲ ਗਏ ਆ ਝੰਡੇਰ ਚੱਲ ਗਏ ਠਾਣੇ ਝੰਡੇਰੀ ਗਏ ਆ ਝੰਡੇਰੀ ਠਾਣੇ ਗਏ ਆ ਉੱਥੇ ਰਿਪੋਰਟ ਕਰਵਾਉਂਦੇ ਆ ਕਰਵਾਉਂਦਿਆਂ ਕਰਵਾਉਂਦਿਆਂ ਹੀ ਉੱਥੇ ਮਤਲਬ ਕਿਸੇ ਨੇ ਮਤਲਬ ਵਾਇਰ ਕੀਤੀਆਂ ਵਾ ਉਹਨਾਂ ਦੀਆਂ ਫੋਟੋਆਂ ਵਾਇਰ ਕੀਤੀਆਂ ਵਾ ਉੱਥੋਂ ਪਤਾ ਲੱਗਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਕਿੱਥੋਂ ਬਰਾਮਦ ਹੋਈ ਬਾਜ ਮਿਲੇ ਗੁਰੂ ਕੇ ਬਾਗ ਰੋਡ ਤੇ ਉੱਥੇ ਪੱਠੇ ਲੱਗ ਗਏ ਕਿੰਨਾ ਚਿਰ ਹੋਇਆ ਡੈਥ ਹੋਈ ਹੈ ਜਾਨੀ ਕਿ ਅੱਜ ਹੋ ਗਏ 5 ਦਿਨ ਹੋ ਗਏ ਕਿੰਨੇ ਕਿੰਨੇ ਇਹ ਜਿਹੜਾ ਇਸ ਘਟਨਾ ਨੂੰ ਅੰਜਾਮ ਦਿੱਤਾ ਤੁਹਾਡੇ ਪੇਕੇ ਪਰਿਵਾਰ ਤੋਂ ਕਿੰਨਾ ਜਿੰਨਾ ਦੇ ਨਾਲ ਪੇਕੇ ਪਰਿਵਾਰ ਚੋਂ ਜਗੀਰ ਸਿੰਘ ਮੇਰੇ ਫਾਦਰ ਉਹਨਾਂ ਕੀਤਾ ਵਾ ਤੇ ਦੋ ਬ੍ਰਦਰ ਆ ਛੋਟੇ ਦਾ ਨਾਮ ਗੁਰਪ੍ਰੀਤ ਸਿੰਘ ਆ ਵੱਡੇ ਦਾ ਨਾਮ ਮਲਕੀਤ ਸਿੰਘ ਆ ਤੇ ਐਸ ਆਈ ਚਾਚਾ ਵਾ ਉਹਨੇ ਕੀਤਾ ਕਸ਼ਮੀਰ ਸਿੰਘ ਨੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਕਾਰਵਾਈ ਇਹੀ ਆ ਕਿ ਇਹ ਕੀ ਮੋਦੀ ਨੇ ਵੀ ਕਿਹਾ ਹੋਇਆ ਕਿ ਜਿਹੜਾ ਇਸ ਤਰ੍ਹਾਂ ਮਤਲਬ ਕਰਦਾ ਤੇ ਉਹਨੂੰ ਫਾਂਸੀ ਹੀ ਸਿੱਧੀ ਦਿੱਤੀ ਜਾਵੇ ਉਹਨੂੰ ਜੇਲ੍ਹ 'ਚ ਵੀ ਸਜ਼ਾ ਕੋਈ ਰੱਖ ਕੇ ਨਹੀਂ ਦੇਣ ਦਾ ਫਾਇਦਾ ਹੈਗਾ ਸਿੱਧੀ ਫਾਂਸੀ ਹੀ ਦਿੱਤੀ ਜਾਵੇ ਪਰਚਾ ਹੋਇਆ ਦਰਜ ਨਹੀਂ ਪਰਚਾ ਤਾਂ ਦਰਜ ਹੋਇਆ ਵਾ ਪਰ ਪਤਾ ਨਹੀਂ ਕਾਨੂੰਨ ਕੀ ਕਰ ਰਿਹਾ ਮੈਨੂੰ ਤਾਂ ਕੋਈ ਸਮਝ ਨਹੀਂ ਆ ਰਹੀ ਧਮਕੀਆਂ ਮੈਨੂੰ ਇਹ ਦਿੱਤੀਆਂ ਜਾ ਰਹੀਆਂ ਹੁਣ ਸੁਣਨ 'ਚ ਆਇਆ ਵਾ ਕਿ ਅਸੀਂ ਲੜਕੀ ਨੂੰ ਮਾਰ ਕੇ ਤੇ ਫਿਰ ਅਸੀਂ ਪੇਸ਼ ਹੋਣਾ ਵਾ ਅਤੇ ਲੜਕੀ ਦੇ ਨਾਲ ਹੀ ਉਹਦੇ ਮਤਲਬ ਜਿਹੜਾ ਦੇਵਰ ਵਾ ਉਹਨੂੰ ਮਾਰਨਾ ਵਾ ਅਤੇ ਫਿਰ ਪੇਸ਼ ਹੋਣਾ ਅਸੀਂ ਅਤੇ ਇਸ ਤਰ੍ਹਾਂ ਤਾਂ ਫਿਰ ਮਾੜੀ ਗੱਲ ਵਾ ਕੀ ਚਾਹੁੰਦੇ ਹੋ ਤੁਸੀਂ ਹੁਣ ਮੈਂ ਇਹੀ ਚਾਹੁੰਦੀ ਕਿ ਉਹਨਾਂ ਨੂੰ ਫਾਂਸੀ ਦਿੱਤੀ ਜਾਵੇ ਅਤੇ ਮੈਨੂੰ ਇਨਸਾਫ਼ ਚਾਹੀਦਾ ਅਸੀਂ ਅੱਜ ਪੰਡੇਰ ਪਿੰਡ 'ਚ ਪਹੁੰਚੇ ਹਾਂ ਜੋ ਕਿ ਇਹ ਲੜਕੀ ਹਰਪ੍ਰੀਤ ਕੌਰ ਹੈ ਇਹਦੇ ਹਸਬੈਂਡ ਦੀ ਜਿਹੜੀ ਡੈਥ ਹੋ ਚੁੱਕੀ ਆ ਇਸ ਨੂੰ ਚੁੱਕ ਕੇ ਜਿਹੜਾ ਉਸ ਨੂੰ ਅਗਵਾਹ ਕਰਕੇ ਉਸਨੂੰ ਡੋਜ਼ ਦਿੱਤੀ ਗਈ ਆ ਵੱਧ ਤੋਂ ਵੱਧ ਅਤੇ ਉਸ ਨੂੰ ਮਾਰਿਆ ਗਿਆ ਹੈ ਕੀ ਮਾਮਲਾ ਸੀ ਦੱਸਿਆ ਇਹਨਾਂ ਨੇ ਇਹ ਮਾਮਲਾ ਦੱਸਿਆ ਜੀ ਇਹਨੇ ਲੜਕੀ ਨੇ ਇਹ ਮਾਮਲਾ ਜਿਹੜਾ ਆ ਇਸਨੇ ਕੋਈ 4-4.5 ਮਹੀਨੇ ਇਹਨਾਂ ਦੀ ਪਹਿਲਾਂ ਮੈਰਿਜ ਹੋ ਚੁੱਕੀ ਹੈ ਕੋਰਟ ਮੈਰਿਜ ਉਸ ਦੇ ਸੰਬੰਧ ਦੇ ਵਿੱਚ ਹੀ ਜਿਹੜਾ ਉਹ ਰੰਦਸ਼ ਰੱਖਦਾ ਸੀ ਇਹਦਾ ਬਾਪ ਔਰ ਇਹਦੇ ਜਿਹੜੇ ਵੀ ਭਰਾ ਆ ਔਰ ਸਾਕ ਸੰਬੰਧੀ ਨੇ ਪਿਛਲੇ ਉਹ ਰੰਦਸ ਰੱਖਦੇ ਸੀ ਅਤੇ ਉਹ ਧਮਕੀਆਂ ਦਿੰਦੇ ਸੀ ਅਤੇ ਜਿਹੜਾ ਇਹ ਉਹਨਾਂ ਨੇ ਇਲਜ਼ਾਮ ਦਿੱਤਾ ਇਸ ਗੱਲ ਹਾਂਜੀ ਹੁਣ ਤੁਹਾਡੇ ਵੱਲੋਂ ਸੰਸਥਾ ਵੱਲੋਂ ਕੀ ਕਾਰਵਾਈ ਕੀਤੀ ਹੈ ਅਸੀਂ ਕਾਰਵਾਈ ਇਹ ਆ ਵੀ ਜੇ ਇਸ ਲੜਕੀ ਨੂੰ ਇਨਸਾਫ਼ ਮਿਲਣਾ ਚਾਹੀਦਾ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਜੇ ਨਹੀਂ ਅਰੈਸਟ ਪੁਲਿਸ ਕਰਦੀ ਤਾਂ ਅਸੀਂ ਥਾਣੇ ਦਾ ਘਰੋ ਕਰਾਂਗੇ ਔਰ ਉਸ ਤੋਂ ਅਗਲੀ ਕਾਰਵਾਈ ਫਿਰ ਬਾਅਦ 'ਚ ਦੱਸੀ ਜਾਊਗੀ ਵੀ ਅਸੀਂ ਕੀ ਕਰਾਂਗੇ ਗਾੜੀ ਜੇ ਨਹੀਂ ਪੁਲਿਸ ਕਰਦੀ ਇਹ ਜੀ ਲੜਕੀ ਆ ਹਰਪ੍ਰੀਤ ਕੌਰ ਲੜਕੀ ਆ ਇਹਨੇ ਨਾ ਗੁਰਪ੍ਰੀਤ ਸਿੰਘ ਨਾਂ ਦਾ ਮੁੰਡਾ ਵਾ ਪੰਧੇਰ ਕਲਾਂ ਦਾ ਉਹਨਾਂ ਆਪਣੀ ਲਵ ਮੈਰਿਜ ਕਰਵਾਈ ਸੀ ਅਤੇ ਜਿਹੜੇ ਉਹਦੇ ਪੇਕੇ ਪਰਿਵਾਰ ਦੇ ਹੈਗੇ ਸੀ ਮੈਂਬਰ ਉਹ ਇਸ ਗੱਲ ਨੂੰ ਚੰਗਾ ਨਹੀਂ ਸੀ ਸਮਝਦੇ ਅਤੇ ਉਹਨਾਂ ਨੇ ਜਿਹੜਾ ਵਾ ਇਹਨੂੰ ਲੜਕੇ ਨੂੰ ਨਵੇਂ ਪਿੰਡ ਲਾਗੋਂ ਜਿਹੜਾ ਰਸਤਾ ਜਾਂਦਾ ਵਾ ਫਤਿਹਗੜ੍ਹ ਚੂੜੀਆਂ ਨੂੰ ਉੱਥੋਂ ਉਹਨੂੰ ਅਗਵਾਹ ਕਰਕੇ ਅਤੇ ਉਹਦਾ ਮਤਲਬ
ਉਹਨੂੰ ਇੰਜੈਕਸ਼ ਜ਼ਹਿਰੀਲਾ ਇੰਜੈਕਸ਼ਨ ਲਾ ਕੇ ਉਸ ਤੋਂ ਬਾਅਦ ਮਰਡਰ ਕਰ ਦਿੱਤਾ ਗਾ। ਫਿਰ ਲੜਕੀਆਂ ਕਹਿਣਾ ਵੀ ਉਸ ਵਜੋਂ ਧਮਕੀ ਮਿਲਦੀਆਂ ਪਰਿਵਾਰ ਵੱਲੋਂ ਉਹਦੇ ਸੰਬੰਧ ਦੇ ਵਿੱਚ ਉਹਨਾਂ ਨੂੰ ਜੇ ਕੋਈ ਧਮਕੀਆਂ ਮਿਲ ਰਹੀਆਂ ਤਾਂ ਉਹ ਏਰੀਆ ਸਾਡਾ ਨਹੀਂ ਗਾ ਪੈਂਦਾ, ਉਹ ਤੋਂ ਜਾ ਕੇ ਆਪਣੇ SHO ਮਜੀਠਾ ਸਾਹਿਬ ਨਾਲ ਸੰਪਰਕ ਕਰ ਸਕਦੇ ਹੋ। ਮੈਂ SHO ਮਜੀਠਾ ਜੀ ਨਾਲ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਸੀ ਵੀ ਮੈਂ ਇਹਨਾਂ ਨੂੰ ਜੋ ਵੀ ਲੜੀਂਦੀ ਸਹਾਇਤਾ ਦਿੱਤੀ ਜਾਵੇ। ਦੋਸ਼ੀਆਂ ਦੀ ਛਾਪੇਮਾਰੀ ਚੱਲ ਰਹੀ ਹੈ, ਜਲਦੀ ਸਾਡੀ ਗ੍ਰਿਫਤ 'ਚ ਆ ਜਾਣਗੇ। ਕੋਈ ਕਲਿਊ ਲੱਗ ਰਹੇ ਆ, ਅਸੀਂ ਉੱਥੇ ਪੁਆਇੰਟ 'ਤੇ ਗੱਲ ਕਰ ਰਹੇ ਹਾਂ, ਰੇਡ ਕਰ ਰਹੇ ਹਾਂ, ਜਲਦ ਕਾਬੂ ਆ ਜਾਣਗੇ। ਅੱਜ ਤੱਕ ਅਨੇਕਾਂ ਦੁਖੀ ਭੈਣ ਭਰਾਵਾਂ ਦੇ ਘਰਾਂ ਨੂੰ ਵਸਾਉਣ ਵਾਲੇ ਮਨੀਸ਼ ਆਚਾਰੀਆ, ਸੰਪਰਕ ਕਰੋ 9969000755, ਪਤਾ ਫਗਵਾੜਾ ਪੰਜਾਬ। ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਖੋਇਆ ਪਿਆਰ ਵਾਪਸ ਪਾਉਣਾ, ਲਵ ਮੈਰਿਜ, ਸੌਦਨ ਦੁਸ਼ਮਣ ਤੋਂ ਛੁਟਕਾਰਾ, ਜ਼ਮੀਨੀ ਝਗੜਾ, ਬਿਮਾਰੀ 'ਚ ਦਵਾ ਨਾ ਲੱਗਣਾ, ਵਿਦੇਸ਼ 'ਚ ਪੱਕਾ ਹੋਣਾ, ਕਰਜ਼ਾ ਮੁਕਤੀ ਦੇ ਵਿਸ਼ੇਸ਼ ਉਪਾਅ ਜਾਣੋ, ਗੁਪਤ ਵਸ਼ੀਕਰਨ ਕਰਾਓ, ਮਨ ਚਾਹਾ ਪਿਆਰ ਪਾਓ, ਲਾਟਰੀ ਨੰਬਰ ਪਾਓ, ਭਾਵੇਂ 649 ਹੋਵੇ ਜਾਂ ਲੁੱਟੋ ਮੈਕਸ, ਪਿਆਰ 'ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ, ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। 9969000755।